हाँ जी, वेलकम जी आप सब का पंजाबी मीटी चैनल पर। सब भीर भैनों का बजुर्गों का बहुत बहुत स्वागत है जी। जिस तरह तुम्हें पता आप लेकिन वास्ते खबर इस चैनल पर गल करेंगे जी। 18 तरीक की 18 जनवरी की दसा तुम अच्छी नवी अपडेट्स वीडियो शुरू तो लैके एंड तक जरूर देख लियो तो तुम्हें पूरी इनफॉर्मेशन जी एक वीडियो पर जी मिल जाए। सो पहले देखते हैं जी अपने केस, उस तो बाद चलते अगली खबरों वाल। गल करिए तंपूनी की, अज तकरीबन 1,58,000 टैसट जो किया गया है। कल दे नालों जो टैसट जो थोड़ा जहा घट किया गया, कल 211,000 टैसट किया गया सगा। तो तस की पॉजिटिविटी जी 5.6% जी दसी जा रही है 100 बंद पिछे, 100 तंपूनी के पिछे। अज जी केस है जी, केस भी घट आए हैं। कल 12,000 केस आया सगा, अज 8,824 जो केस नवा आया है। तो तुम दस दिए जी, अज 377 बंद की जान गई है, कल भी इन्नी बंद की जान गई सी। तो अज 14,763 बंदा जो जी ठीक भी होया है। ये अपने एक्टिव केस जी जी 5,47,000 जी आ चुके हैं। दो हफ्ते पहले जोड़ा अपना तकरीबन अज तो एक हफ्ता पहला भी जी केस है जी अपने एक्टिव 5,70,000 जो उत्ते चलते पे थे, जो कि हूँ घट गए हैं। लगातार जो केस है घट रहे हैं, जी कि चंगी खबर है। उस तो बाद जी गल करिए स्टेट वाइज, लंबारदिया 1,180 केस नवा आया, विनदो के 998 केस, पेमोंते 435, कंपानिया 714, मीलर रोमानिया 1,153, लातसिया 872, तुस्काना के केस जी अच्छ अपडेट नहीं किए गए, सिचिलिया 1,278, पूलिया 403, लिगूरिया 263, जूलिया 153, मार्के 157, अबरूसो 107 केस, सरदेनिया 136, बुलसनो 165, उमरिया 94, कलाबरिया 255, त्रिंतो 56, बाजलीकाता 7, वालादोस्त 11, तो मरीजा जी तकरीबन 33 जो केस अच्छ नवे आए हैं। तो केसिस तो बाद जी चलते हैं आप अगलिया खबरों वाल। उस तो पहला इमीग्रेशन लैके तुम दस दूँ अपडेट। कल जी वीडियो थले एक वीडियो का अपना कमेंट आया सगा, जो 2020 वाले पेपर निकले आ। सो यह मतलब पेपर है जो निकलते पे आ 2020 वाले जोड़े आ, स्पीड शायद स्लो हो सकती है पर जो पेपर निकलते पे आ। सो जिन्ह वीर ने पेपर भरे हुए आ, घबराने की लड़ नहीं हैगी, पेपर जोड़े सारे के जोड़े निकल जाएंगे, यही अरदास कर दी सी। बाकी जो सर नवी अपडेट मिलेगी तुम आप जरूर दसोंगे। तो उस तो बाद जी आप गौरमेंट के भी तुम दस दी भी की बनया जो अच्छ गौरमेंट के अंदर पार्लीमेंट के जी गलबात है, कमरे के गल होनी सी इन्हों की। सो अज एक 55 मिनट का कुंते जी ने अपने एक उन्होंने स्पीच दी आमरा के जिद उन्हें सारा समझाया भी जो जो सरकार ने साड़ी ने किया आ, जो जो असं अगे भी कर सकते हैं। तो उन्हें दसिया भी प्रॉब्लम जी सी इसकार का भी कोई कसूर नहीं सगा, क्योंकि कोविड करके सरकार ने स्टैप लेने पे आ। सो इस करके उन्होंने ये भी सलाह दी है भी मत अपने रेंसी उन्होंने बे जी इस वक्त तुम इदा गौरमेंट तोड़नी चाहते हैं, ये कोई फायदा नहीं है हाले। इस वक्त क्रीजी लिया आता इटली दे विच कोई भी फायदा नहीं है, क्योंकि इस वक्त अपने सामने जी एक बड़ी प्रॉब्लम खड़ी है, वो हैगी है बीमारी लैके। तो पहले आप इन खत्म कर ली, उस तो बाद फिर आप इस पास भी हो जाने। सो बाकी गौरमेंट जी डिगी नहीं हैगी जी, ये बारे कई मैंने कमेंट कल आ रहे थे भी भाजी कल गौरमेंट एक भैनी आ डिगनी नहीं हैगी गौरमेंट जी, हूँ कलू मारती दी आ, कलू दोबारा हूँ सिनाटो के जाना सारा काम ये सीनेट के। कलू वोटिंग जी असली वोटिंग जी कलू होनी है, तो 157 जी वोटा जी चाहिए इन्हें सरकार को। तो देखते हैं भी कलू हूँ किस हिसाब के नाल वोटों में मिलती हैं, वोटा मिलदियाँ ज नहीं मिलदियाँ। कई ने जिदा गजिंगा रेती वर्गिया बंद ने अच्छ काफ़ी हक के भी गल की है कौनते उन्होंने, तो उन्होंने कहा भी असं ते नाल हाँ। तो बाकी कल देखेंगे भी हूँ कि पार्टीज या वोटा जी जितदियाँ या कि पार्टियां वोटा थले जांदियां डाउन जांदियां जां अप जांदियां, वो आपां कल पता लगेगा हुण। तो इस तो बाद चलते हैं जी आप अगली खबर वाल। गल करिए वीरो जिहड़े वैक्सीन की, तो वैक्सीन जिदा कि तुहानू पता भी जिहड़े अमीर कंट्रियां उन्हां विच वैक्सीन जिहड़ा पहुँच चुका है, जिन्हां कंट्रियां विच वैक्सीन पहुँचे वो अमीर कंट्रियां ही सारियां। तो जिहड़ियां गरीब कंट्रियां आ उन्हां विच सिर्फ 25 डोजिस पहुँचियां वैक्सीन दियां, 25 डोजिस। जे गल करिए आप अफ्रीका की, तो वो इन्या घट वैक्सीन जिहड़ियां पहुंचियां उहदे करके WHO उन्हें कहा भी ये एक फालीवेन तो मुराले आ, भी इदा नहीं होना चाहिए हैगा भी जिहड़े अमीर बंदे आ उत्थे जिहड़े अडल्ट आ उत्थे जिहड़े अपने बंदे आ वो अपने वैक्सीन जिहड़ी आ लवा रहे आ कोविड तो, अगर तो सैनिटारियां दे वैक्सीन लग चुके आ। पर जिहड़े जिहड़ियां दूजियां कंट्रीज़ आ उन्हां वास्ते भी कुछ सोचना चाहिए, उन्हां वास्ते कोई भी जिहड़े अले वैक्सीन जिहड़े पहुंचे नहीं हैगे उन्हां कंट्रीआं दे विच। तुहानूं दस दईए जी जिहड़े 95% जिन्ने भी 100% दे विच 95% जिहड़ियां वैक्सीन आ वो सारिया सारिया जिन्हें भी वैक्सीन दुनिया के बनिया वो 10 कंट्रिया के गई, 10 कंट्रिया तुम्हें पता ही है कि बच्चे इटली आ, यूरोप आ, फ्रांस आ, जर्मन आ, बाकी अमेरिका आ। सो जो बड़िया कंट्रिया आदियाँ इन ही आई सारिया वैक्सीन, बाकी कंट्रिया जीडिया हाले उन्होंने तो बहुत जो घट जे वैक्सीन जा रहे हैं। तो इस तो बाद अज स्कूल जोड़े खुल चुके हैं 4 स्टेटा के, स्टेटा का नाम अपने दसे हुए हैं कि स्टेट के खुले है, एमिलिया रोमानिया, पेमोंते, लातसिया, मलेशिया के जो स्कूल है खुल चुके हैं। इस तो बाद चलते हैं अगली खबर वाल। गल करिए जी मिलानो की, कल 19 जनवरी तो एक नवा जो रूल स्टार्ट हो जा रहा, यह रूल कि रूल हैगा जी
ਵੀ ਜਿਹੜੀਆਂ ਆਪਣੀਆਂ ਲੋਕ ਸਿਗਰਟ ਪੀਂਦੇ ਆ, ਜਿਹੜੀਆਂ ਸਿਗਰਟ ਲੋਕ ਪੀਂਦੇ ਆ ਮਿਲਾਨ ਦੇ ਵਿੱਚ, ਹੁਣ ਉਹ ਜਿਹੜੀਆਂ ਉਹਦਾ ਵਾਸਤੇ ਹੁਣ ਮੂਲਤਾ ਹੋਣਾ, ਜੁਰਮਾਨਾ ਕਰਿਆ ਜਾਏਗਾ, ਪਰ ਹਰ ਪਾਸੇ ਨਹੀਂ ਹੋਣਾ ਜੁਰਮਾਨਾ। ਉਹ ਜਿਹੜਾ ਜੁਰਮਾਨਾ ਬੇਸਿਕਲੀ ਕਿੱਥੇ ਹੋਣਾ, ਵੀ ਜਿਹੜੇ ਫਿਰਮਾਤੇ ਆ, ਫਿਰਮਾਤੇ ਜਿਹੜੇ ਮਿਲਜੀ ਪੂਬਲੀ 'ਚ ਦੇ ਫਿਰਮਾਤੇ ਆ, ਉੱਥੇ ਜਿਹੜਾ ਤੁਸੀਂ ਕੱਲ੍ਹ ਤੋਂ ਜਿਹੜਾ ਆ ਆਪਣੇ ਸਿਗਰਟ ਨਹੀਂ ਪੀ ਸਕਦੇ। ਇਸ ਤੋਂ ਇਲਾਵਾ ਤੁਸੀਂ ਜੇ ਆ ਪੈਰਥੋ ਦੇ ਵਿੱਚ ਵੀ ਸਿਗਰਟ ਪੀਂਦਾ ਮਿਲਾਨ ਦੇ ਵਿੱਚ ਕੋਈ ਬੰਦਾ, ਅਤੇ ਉਹਨੂੰ ਦੂਜੇ ਮੀਟਰ ਤੋਂ 10 ਮੀਟਰ ਦੂਰ ਹੋ ਕੇ ਜਿਹੜਾ ਸਿਗਰਟ ਪੀਣੀ ਪੈਣੀ ਆ, ਤਾਂ ਕਿ ਉਹ ਸਿਗਰਟ ਦਾ ਧੂੰਆਂ ਜਿਹੜਾ ਆ ਬੰਦੇ ਦੂਜੇ ਦੇ ਅੰਦਰ ਨਾ ਜਾਵੇ। ਉਸ ਤੋਂ ਬਾਅਦ ਜਿਹੜੇ ਪਾਰਕ ਆ, ਪਾਰਕਾਂ ਦੇ ਵਿੱਚ ਨਹੀਂ ਪੀ ਸਕਦੇ, ਚਿਮੀ ਤੇਰੀ ਜਿਹੜੇ ਹੁੰਦੇ ਆ ਉਹਨਾਂ ਮੂਹਰੇ ਨਹੀਂ ਪੀ ਸਕਦਾ ਬੰਦਾ। ਅਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਜਿਹੜੇ ਆਪਣੇ ਸਪੋਰਟੀਵੋ ਹੁੰਦੇ ਆ, ਸਪੋਰਟੀਵੋ ਵਾਲਾ ਪੈਸੋ ਤਰੁਤੁਰ ਸਪੋਰਟੀਵੋ ਵਾਲਾ ਪੈਰ ਤੋਂ, ਵੀ ਜਿਹੜੇ ਕਿਤੇ ਗਰਾਊਂਡਸ ਹੁੰਦੀਆਂ ਜਿਹੜੀਆਂ ਪਲੇਅਰ ਜਿੱਥੇ ਬੱਚੇ ਖੇਡਦੇ ਆ, ਉਹਨਾਂ ਵਿੱਚ ਵੀ ਜਿਹੜਾ ਸਿਗਰਟਾਂ ਵਗੈਰਾ ਨਹੀਂ ਪੀ ਸਕਦਾ ਹੈਗਾ। ਤੁਹਾਨੂੰ ਦੱਸ ਦਈਏ ਜੀ, 19 ਨਵੰਬਰ ਨੂੰ ਪਿਛਲੇ ਸਾਲ ਇੱਕ ਕੌਂਸੀਲੀਓ ਕੀਤੀ ਗਈ ਸੀਗੀ ਕਮੂਨੀ ਦੇ ਮਿਲਾਨ ਦੇ ਵਿੱਚ, ਜਿਹਦੇ ਵਿੱਚ ਦੱਸਿਆ ਗਿਆ ਸੀਗਾ ਵੀ ਜਿਹੜੀ ਕੁਆਲਿਟੀ ਆ, ਹਵਾ ਦੀ ਜਿਹੜੀ ਏਅਰ ਦੀ ਜਿਹੜੀ ਕੁਆਲਿਟੀ ਆ, ਉਹ ਜਿਹੜੀ ਖਰਾਬ ਹੋ ਰਹੀ ਆ ਲਗਾਤਾਰ, ਅਤੇ ਇਸ ਕਰਕੇ ਹੁਣ ਜਿਹੜਾ ਬੰਦਾ ਇਹਨਾਂ ਜਗ੍ਹਾ 'ਤੇ ਖੜ੍ਹਾ ਹੋ ਕੇ ਸਿਗਰਟ ਪੀਊਗਾ, ਉਹਨਾਂ ਨੂੰ ਤਕਰੀਬਨ 40 ਤੋਂ ਲੈ ਕੇ 240 ਯੂਰੋ ਤੱਕ ਜਿਹੜਾ ਮੂਲਤਾ ਕੀਤਾ ਜਾਊਗਾ, ਜੇ ਉਹ ਕੰਮ ਜਿਹੜਾ ਇੱਦਾਂ ਕਰੇ ਕੋਈ ਵੀ ਗਲਤੀ ਕਰੂਗਾ। ਅਤੇ ਇਸ ਤੋਂ ਬਾਅਦ ਜੇ 2025 ਜਨਵਰੀ ਤੋਂ 2025 ਜਿਹੜੀ ਆਉਣੀ ਆ, ਉਦੋਂ ਜਨਵਰੀ ਤਕਰੀਬਨ 4 ਸਾਲਾਂ ਬਾਅਦ ਨਵਾਂ ਜਿਹੜਾ ਰੂਲ ਆ ਉਹ ਜਿਹੜਾ ਇੱਕ ਹੋਰ ਲੱਗਾ ਲੱਗਣ। ਜਨਵਰੀ 2025 ਤੋਂ ਜੀ ਜਿਹੜੇ ਕੋਈ ਵੀ ਆਪਣਾ ਪਬਲਿਕ ਹੋਵੇ ਏਰੀਆ, ਪਬਲਿਕ ਏਰੀਆ ਹੋਵੇ, ਖੁੱਲ੍ਹੇ ਦੇ ਵਿੱਚ ਹੋਵੇ, ਪੈਰਤੋ ਦੇ ਵਿੱਚ ਹੋਵੇ, ਉੱਥੇ ਬੰਦਾ ਸਿਗਰਟ ਜਿਹੜਾ ਨਹੀਂ ਪੀ ਸਕਦਾ ਮਿਲਾਨ ਦੇ ਵਿੱਚ, ਜਿਹੜਾ ਰੂਲ ਹੈ 2025 ਤੋਂ ਲਾਗੂ ਹੋਣਾ। ਫਿਲਹਾਲ ਸ਼ੁਰੂਆਤ ਜਿਹੜੀ ਆ ਜੀ ਇਹ ਹੁਣ ਕੱਲ੍ਹ ਤੋਂ ਲੱਗੀ ਆ ਕਰਨ, ਫਿਲਹਾਲ ਹਲੇ ਮੂਲ 'ਤੇ ਘੱਟ ਆ, 40 ਤੋਂ 240 ਯੂਰੋ ਤੱਕ ਆ, ਉਸ ਤੋਂ ਬਾਅਦ ਫਿਰ ਮੂਲ 'ਤੇ ਜਿਹੜੇ ਜ਼ਿਆਦਾ ਹੋਏ ਨੇ ਆ, ਫਿਲਹਾਲ ਹਲੇ ਲੋਕਾਂ ਨੂੰ ਆਦਤ ਪਊਗੀ, ਉਸ ਤੋਂ ਬਾਅਦ ਫਿਰ ਜਿਹੜਾ ਕੰਮ ਇਹਨਾਂ ਨੇ ਨਵਾਂ ਰੂਲ ਜਿਹੜਾ ਤਿਆਰ ਕਰਨਾ। ਅਤੇ ਇਸ ਤੋਂ ਬਾਅਦ ਚੱਲਦੇ ਹਾਂ ਜੀ ਅਗਲੀ ਖਬਰ ਵੱਲ। ਅਗਲੀ ਗੱਲ ਕਰੀਏ ਜੀ ਅਗਲੀ ਜਿਹੜੀ ਘਟਨਾ ਵਾਪਰੀ ਹੈਗੀ ਹੈ, ਪ੍ਰੋਵਿੰਚਾ ਦੀ ਲੇਚੇ ਦੇ ਵਿੱਚ ਵਾਪਰੀ ਇਹ ਘਟਨਾ। ਤੁਹਾਨੂੰ ਦੱਸ ਦਈਏ ਜੀ, ਇੱਕ ਲੜਕੀ ਸੀਗੀ ਜੋਰਜੀਆ ਸ਼ਹਿਰ 'ਚੋਂ, 26 ਸਾਲ ਦੀ ਉਹਦੀ ਉਮਰ ਸੀਗੀ, ਅਤੇ ਅੱਜ ਇਹ ਆਪਣੇ ਬਾਰ ਦੇ ਵਿੱਚ ਕੰਮ ਕਰ ਰਹੇ ਸੀਗੇ। ਬਾਰ ਦੇ ਜਿਹੜੇ ਸਕਾਲੇ ਹੁੰਦੇ ਆ, ਜਿਹੜੀਆਂ ਪੌੜੀਆਂ ਹੁੰਦੀਆਂ ਆ, ਪੌੜੀਆਂ ਦੀ ਸਫਾਈ ਵਗੈਰਾ ਇਹ ਕਰਦੇ ਪਏ ਸੀਗੇ, ਉਹਦੇ ਉੱਤੇ ਉਹਨਾਂ ਦਾ ਪੈਰ ਸਲਿੱਪ ਹੋ ਗਿਆ ਕਿਸੇ ਤਰ੍ਹਾਂ, ਅਤੇ ਜਿਹੜੇ ਸੀਗੇ ਥੱਲੇ ਡਿੱਗ ਪਏ ਪੌੜੀਆਂ ਤੋਂ, ਜਿਹੜਾ ਜਿਹੜਾ ਸਿਰ ਸੀਗਾ, ਸਿਰ ਜਿਹੜਾ ਆ ਕੇ ਜ਼ਮੀਨ ਦੇ ਉੱਤੇ ਲੱਗਾ। ਉਸੇ ਵਕਤ ਇਹਨੂੰ ਹੋਸਪਿਟਲ ਲੈ ਕੇ ਗਏ, ਉੱਥੇ ਜਾ ਕੇ ਇਹਨਾਂ ਦੀ ਇੰਟਰਵੇਨ ਤੋਂ ਕਿਰੂਰਜੀ ਕੋ ਵੀ ਕੀਤੀ ਗਈ, ਯਾਨੀ ਕਿ ਓਪਰੇਸ਼ਨ ਵਗੈਰਾ ਵੀ ਉਹਨੇ ਕੀਤਾ ਗਿਆ, ਪਰ ਜਿਹੜੇ ਸੱਟ ਸੀਗੀ ਉਹ ਜ਼ਿਆਦਾ ਗਹਿਰੀ ਸੀਗੀ, ਅਤੇ ਉਹ ਸੱਟ ਦੇ ਲੱਗਣ ਦੇ ਕਾਰਨ ਇਹਨਾਂ ਦੀ ਜਿਹੜੀ ਜਾਨ ਜਿਹੜੀ ਸੀਗੀ ਜੀ ਉਹ ਬਚਾ ਨਹੀਂ ਸਕੇ, ਡਾਕਟਰ ਵੀ, ਅਤੇ ਇਹਨਾਂ ਦੀ ਜਿਹੜੀ ਹੈ ਡੈਥ ਹੋ ਗਈ ਆ, ਅਤੇ ਇਹਨਾਂ ਦੇ ਨਾਲ ਜਿਹੜੇ ਦੋ ਇਹਨਾਂ ਦੇ ਬੱਚੇ ਵੀ ਸੀਗੇ, ਅਤੇ ਕਾਫੀ ਜਿਹੜੀ ਮਾਈ ਘਟਨਾ ਜੀ ਵਾਪਰੀ ਆ ਇਹ। ਉਸ ਤੋਂ ਬਾਅਦ ਜੇ ਗੱਲ ਕਰੀਏ ਇੱਕ ਅਗਲੀ ਅਪਡੇਟ ਦੀ, ਇੱਕ ਬੰਦਾ ਆ ਜੀ ਤਕਰੀਬਨ 50 ਸਾਲ ਦੀ ਉਹਦੀ ਉਮਰ ਆ, ਅਤੇ ਉਹਨਾਂ ਦੇ ਇੱਕ ਉਹਨਾਂ ਦੀ ਆਪਣੀ ਜਿਹੜੀ ਆ ਜਿਹੜੀ ਬੀਅਰ ਬਾਰ ਹੁੰਦੀ ਆ ਇਹ ਆ, ਉਹਨਾਂ ਨੇ ਖੁੱਲ੍ਹੀ ਹੋਈ ਦੁਕਾਨ ਜਿੱਥੇ ਸ਼ਰਾਬ ਵਗੈਰਾ ਵੇਚਦੇ ਆ, ਬੀਅਰ ਵਗੈਰਾ ਵੇਚਦੇ ਆ ਉਹ। ਉਹਦੇ ਵਿੱਚ ਤੁਹਾਨੂੰ ਦੱਸ ਦਈਏ ਉਹਨਾਂ ਨੇ ਇੱਕ ਨਵਾਂ ਮੋਦੋ ਜਿਹੜਾ ਅਪਣਾਇਆ, ਨਵਾਂ ਇੱਕ ਤਰੀਕਾ ਅਪਣਾਇਆ ਆ, ਬਈ ਉਹੀ ਬੰਦਾ ਉਹਨਾਂ ਦੀ ਬਾਰ ਦੇ ਵਿੱਚ ਇੰਟਰ ਹੋਊਗਾ ਜਿਨ੍ਹਾਂ ਦੇ ਜਿਹੜੇ ਵੈਕਸੀਨ ਜਿਹੜੇ ਆ ਲੱਗਿਆ ਹੋਊਗਾ, ਜਿਨ੍ਹਾਂ ਦੇ ਵੈਕਸੀਨ ਨਹੀਂ ਲੱਗਿਆ ਹੋਊਗਾ ਉਹ ਬੰਦਾ ਜਿਹੜਾ ਉਹਨਾਂ ਦੀ ਬਾਰ ਦੇ ਵਿੱਚ ਜਿਹੜਾ ਇੰਟਰ ਨਹੀਂ ਹੁੰਦਾ। ਇਹ ਜਿਹੜਾ ਆ ਉਹਨਾਂ ਨੇ ਕਿਹਾ ਵੀ ਇੱਦਾਂ ਕਰਨ ਦੇ ਨਾਲ ਜਿਹੜੇ ਬਾਕੀ ਬੰਦੇ ਆ ਉਹ ਵੀ ਵੈਕਸੀਨ ਲਗਾਉਣਗੇ, ਕਿਉਂਕਿ ਇਟਲੀ ਵਿੱਚ ਹੁਣ ਕਾਫੀ ਬੰਦੇ ਕਹਿ ਰਹੇ ਆ ਵੀ ਅਸੀਂ ਵੈਕਸੀਨ ਨਹੀਂ ਲਗਾਉਣਾ। ਵੈਕਸੀਨ ਜੇ ਲੋਕ ਨਹੀਂ ਲਗਾਉਂਦੇ ਹੈਗੇ ਤਾਂ ਪ੍ਰੋਬਲਮ ਸਾਰਿਆਂ ਨੂੰ ਪੈਂਦੀ ਆ, ਕਿਉਂਕਿ ਜੇ ਹੁਣ ਅੱਧਾ ਇਟਲੀ ਵੈਕਸੀਨ ਲਗਾਉਂਦਾ, ਅੱਧਾ ਇਟਲੀ ਨਹੀਂ ਵੈਕਸੀਨ ਲਗਾਉਂਦਾ, ਜਿਹੜੀ ਬਿਮਾਰੀ ਇਸ ਹਿਸਾਬ ਦੇ ਨਾਲ ਕਦੀ ਵੀ ਰੁਕਣੀ ਨਹੀਂ ਹੈਗੀ, ਕਿਉਂਕਿ ਜਿਹੜਾ ਵਾਇਰਸ ਆ ਫਿਰ ਫੈਲੀ ਜਾਣਾ ਜੇ ਵੈਕਸੀਨ ਕੋਈ ਬੰਦਾ ਨਾ ਲਵੇ। ਸੋ ਇਹਦਾ ਇੱਕੋ ਇੱਕ ਹੱਲ ਆ ਬਈ ਇਹਨਾਂ ਨੂੰ, ਜਿਹਨਾਂ ਬੰਦਿਆਂ ਨੇ ਵੈਕਸੀਨ ਨਹੀਂ ਲਗਾਉਣੇ ਹੈਗੇ ਉਹਨਾਂ ਨੂੰ ਜਿਹੜਾ ਅੰਦਰ ਜਿਹੜਾ ਨਾ ਜਾਣ ਦਿੱਤਾ ਜਾਵੇ, ਜਦੋਂ ਅੰਦਰ ਨਹੀਂ ਜਾਣ ਦਿੱਤਾ ਉਹਨਾਂ ਨੂੰ, ਉਸ ਤੋਂ ਬਾਅਦ ਫਿਰ ਆਪੇ ਫਿਰ ਬੰਦਾ ਭੱਜ ਕੇ ਵੈਕਸੀਨ ਲਗਾਊਗਾ। ਇਸ ਤੋਂ ਬਾਅਦ ਗੱਲ ਕਰੀਏ ਜੀ ਹੋਰ ਇੱਕ ਵੱਡੀ ਘਟਨਾ ਵਾਪਰੀ ਅੱਜ, ਇਹ ਜਿਹੜੀ ਘਟਨਾ ਆ ਜੀ ਘਟਨਾ ਵਾਪਰੀ ਹੈਗੀ ਆ ਜਿਹੜਾ ਜ਼ੋਨਾ ਸਨ ਪੇਤਰੋ ਜਿਹੜਾ ਆ ਉਹਦੇ ਵਿੱਚ ਵਾਪਰੀ ਆ ਇਹ। ਤਾਂ ਦੱਸ ਦਈਏ ਜੀ ਪੁਲਿਸ ਦਾ ਕੰਟਰੋਲਿੰਗ ਚੱਲਦੀ ਸੀਗੀ, ਪੁਲਿਸ ਆਪਣਾ ਕੰਟਰੋਲ ਕਰਦੀ ਪਈ ਸੀਗੀ, ਅਤੇ ਪੁਲਿਸ ਨੇ ਇੱਕ ਗੱਡੀ ਰੋਕੀ, ਹੋਂਡਾ ਸਿਵਿਕ ਗੱਡੀ ਸੀਗੀ, ਅਤੇ ਉਹਨਾਂ ਨੇ ਪੁਲਿਸ ਨੇ ਗੱਡੀ ਨੂੰ ਇਸ਼ਾਰਾ ਕੀਤਾ ਵੀ ਰੁਕ ਜਾ, ਅਤੇ ਗੱਡੀ ਵਾਲੇ ਦੇ ਵਿੱਚ 3 ਬੰਦੇ ਅੰਦਰ ਬੈਠੇ ਸੀਗੇ, ਅਤੇ ਗੱਡੀ ਵੀ ਉਹਨੇ ਰੋਕ ਲਈ, ਜਿੱਦਾਂ ਕਿ ਕੋਈ ਪ੍ਰੋਬਲਮ ਨਹੀਂ ਸੀ, ਗੱਡੀ ਉਹਨੇ ਰੋਕ ਲਈ ਆਪਣੀ। ਜਦੋਂ ਪੁਲਿਸ ਵਾਲਾ ਉਹਦੇ ਕੋਲ ਗਿਆ ਬੰਦੇ ਦੇ, ਅਤੇ ਮੁੰਡੇ ਨੇ ਅੰਦਰੋਂ ਆਪਣਾ ਪਤੇਂਤੀਆ ਦਿਖਾਇਆ ਵੀ ਆ ਮੇਰਾ ਪਤੇਂਤੀਆ ਲਾਇਸੈਂਸ ਆ ਮੇਰਾ, ਅਤੇ ਪੁਲਿਸ ਵਾਲੇ ਨੇ ਕਿਹਾ ਵੀ ਤੂੰ ਬਾਹਰ ਆ ਜਾ, ਉਹ ਡਾਕੂਮੈਂਟ ਵਗੈਰਾ ਚੈੱਕ ਕਰਨ ਲੱਗ ਗਏ। ਉਸ ਤੋਂ ਬਾਅਦ ਜਦੋਂ ਪੁਲਿਸ ਵਾਲੇ ਨੇ ਪੁੱਛਿਆ ਵੀ ਜਿਹੜਾ ਆਪਣਾ ਜਿਹੜਾ ਆ ਜਿਹੜੀ ਆਪਣੀ ਜਿਹੜੀ ਡਿੱਗੀ ਹੁੰਦੀ ਹੈ ਗੱਡੀ ਦੀ ਉਹ ਜਿਹੜਾ ਖੋਲ, ਅਤੇ ਜਦੋਂ ਪੁਲਿਸ ਨੇ ਇਹ ਗੱਲ ਕਹੀ ਉਸ ਵਕਤ ਜਿਹੜਾ ਮੁੰਡਾ ਸੀਗਾ ਉਹ ਦੁਬਾਰਾ ਅੰਦਰ ਗੱਡੀ ਦੇ ਵਿੱਚ ਐਂਟਰ ਕਰ ਗਿਆ ਆਪਣਾ, ਅਤੇ ਉਹਨੇ ਜਿਹੜਾ ਬੈਕ ਗੇਅਰ ਪਾ ਕੇ ਗੱਡੀ ਦੌੜਾ ਕੇ ਲੈ ਗਿਆ ਉੱਥੋਂ। ਗੱਡੀ ਉਹਨੇ ਇੰਨੀ ਸਪੀਡ ਦੇ ਨਾਲ ਵਾਪਸ ਕੀਤੀ ਕਿ ਪਿੱਛੇ ਪੁਲਿਸ ਦਾ ਏਜੰਟ ਸੀਗਾ ਖੜ੍ਹਾ ਉਹ ਗੱਡੀ ਦੇ ਥੱਲੇ ਆਉਣ ਲੱਗਾ ਸੀਗਾ, ਉਸੇ ਵਕਤ ਜਦੋਂ ਦੇਖਿਆ ਪੁਲਿਸ ਨੇ ਵੀ ਆਪਣੀ ਗੱਡੀ ਜਿਹੜੀ ਸੀਗੀ ਉਸੇ ਵਕਤ ਬੰਦੇ ਦੇ ਪਿੱਛੇ ਲਗਾ ਲਈ, ਅਤੇ ਥੋੜ੍ਹੀ ਦੂਰ ਬਾਅਦ ਜਿਹੜੇ ਪੁਲਿਸ ਨੇ ਜਿਹੜੀ ਸੀਗੀ ਉਹ ਬੰਦੇ ਨੂੰ ਫੜ ਲਿਆ ਦੁਬਾਰਾ, ਅੱਗੇ ਗੱਡੀ ਲਾ ਲਈ ਆਪਣੀ ਦੁਬਾਰਾ, ਕਿਉਂਕਿ ਜਿਹੜੇ ਸਾਰੇ ਰਸਤੇ ਜ਼ਿਆਦਾ ਖੁੱਲ੍ਹੇ ਨਹੀਂ ਸੀਗੇ, ਛੋਟੀਆਂ ਗਲੀਆਂ ਦੇ ਵਿੱਚ ਸੀਗਾ ਜਿਹੜਾ ਕੰਮ ਅੰਦਰ
ਕੁਆਂਟੀਟੀ ਉਹਦੀ ਘੱਟ ਸੀਗੀ ਪਰ ਲੱਭਿਆ ਆ। ਉਸ ਤੋਂ ਬਾਅਦ ਉਹਦੇ ਵਿੱਚ ਹੋਰ ਚੀਜ਼ਾਂ ਵੀ ਗੱਡੀ ਵਿੱਚ ਕਾਫੀ ਮਿਲੀਆਂ ਅਤੇ ਉਹਦੇ ਵਿੱਚ 500 ਯੂਰੋ ਵੀ ਉਹਦੇ ਕੋਲ ਕੈਸ਼ ਲੱਭੇ ਆ ਅਤੇ ਬਾਕੀ ਉਹਨੇ ਜਿਹੜਾ ਦਰੋਗਾ ਵੇਚਣ ਵਾਲਾ ਸੀਗਾ ਜਿੰਨਾ ਵੀ ਮਟੀਰੀਅਲ ਜਿਹੜਾ ਹੁੰਦਾ ਆ ਨਸ਼ੇ ਪੱਤੇ ਵਾਲਾ ਉਹ ਜਿਹਦੇ ਵਿੱਚ ਪੈਕ ਕਰਦੇ ਆ ਉਹ ਜਿਹੜਾ ਸਮਾਨ ਸਾਰਾ ਮਿਲਿਆ। ਬਾਕੀ ਮਰਜੁਆਨਾ ਰੋਈਨ ਹਾਸ਼ੀਸ਼ ਜਿਹੜੇ ਹੁੰਦੇ ਆ ਇਹ ਵੀ ਸਾਰਾ ਕੁਝ ਬੰਦੇ ਕੋਲ ਲੱਭਿਆ ਆ ਅਤੇ ਪੁਲਿਸ ਜਿਹੜੀ ਜੀ ਨੇ ਸ਼ਿਕਾਇਤ ਜਿਹੜੀ ਦਰਜ ਕਰ ਲਈ ਅਤੇ ਇਸ ਵਕਤ ਜਿਹੜਾ ਆ ਜੇਲ੍ਹ ਦੇ ਵਿੱਚ ਬੰਦਾ ਲੈ ਕੇ ਗਏ ਇਹਨੂੰ। ਉਸ ਤੋਂ ਬਾਅਦ ਗੱਲ ਕਰੀਏ ਜੇ ਇੱਕ ਹੋਰ ਵੱਡੀ ਘਟਨਾ ਦੀ। ਅੱਜ ਇੱਕ 42 ਸਾਲ ਦਾ ਬੰਦਾ ਸੀਗਾ ਜੀ, ਨਾਈਜੀਰੀਆ ਦਾ ਬੰਦਾ ਸੀਗਾ ਇਹ, ਅਤੇ ਇਹਨੇ ਕੀ ਕੀਤਾ ਅੱਜ ਦੁਪਹਿਰ ਨੂੰ ਅੱਜ ਭੁਮੇਰੀ ਜਿਹੜੀ ਸੀਗੀ ਆਪਣੀ ਜਿਹੜੀ ਵਾਈਫ ਸੀਗੀ ਉਹਨੂੰ ਮਾਰ ਦਿੱਤਾ। ਗੱਲ ਕੀ ਹੋਈ ਵੀ ਜਿਹੜਾ ਬੰਦਾ ਸੀਗਾ ਜੀ ਉਹਨੇ ਸ਼ਰਾਬ ਪੀ ਲਈ ਸੀਗੀ ਅਤੇ ਸ਼ਰਾਬ ਪੀ ਕੇ ਆਪਣੀ ਵਾਈਫ ਨਾਲ ਲੜਨ ਲੱਗ ਗਿਆ। ਉਸ ਤੋਂ ਬਾਅਦ ਜਿਹੜੀ ਲੜਾਈ ਸੀਗੀ ਥੋੜ੍ਹੀ ਜਿਹੀ ਜ਼ਿਆਦਾ ਵੱਧ ਗਈ ਇਹਨਾਂ ਦੇ ਵਿੱਚ ਅਤੇ ਬੰਦੇ ਨੇ ਕੀ ਕੀਤਾ, ਬੰਦੇ ਨੇ ਇੱਕ ਚਾਕੂ ਲਿਆ ਅਤੇ ਚਾਕੂ ਲੈ ਕੇ ਆਪਣੀ ਵਾਈਫ ਦੇ ਜਿਹੜੇ ਲਗਾਤਾਰ ਚਾਕੂ ਕਿੰਨੇ ਵਾਰ ਉਹਨੇ ਚਾਕੂ ਜਿਹੜਾ ਮਾਰਿਆ। ਅਤੇ ਤੁਹਾਨੂੰ ਦੱਸ ਦਿਓ ਜੀ 3 ਬੱਚੇ ਵੀ ਸੀਗੇ, ਇੱਕ ਦੀ 10 ਸਾਲ ਦੀ ਉਮਰ ਸੀ, ਇੱਕ ਦੀ 5 ਸਾਲ ਦੀ ਸੀਗੀ ਅਤੇ ਇੱਕ 2 ਸਾਲ ਦੀ ਉਮਰ ਸੀਗੀ ਬੱਚੇ ਦੀ, ਜਿਹੜੀ ਕਿ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੀ ਮਾਂ ਨੂੰ ਜਿਹੜਾ ਮਾਰਿਆ ਗਿਆ ਆ। ਅਤੇ ਉਸੇ ਵਕਤ ਫਿਰ ਕਾਰਨੇਰੀ ਵੀ ਗੱਡੀ ਪਹੁੰਚ ਗਈ ਉੱਥੇ ਅਤੇ ਉਹ ਬੰਦੇ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਆ। ਅਤੇ ਇਸ ਵਕਤ ਉਹਨੂੰ ਜਿਹੜਾ ਆ ਉਹਦੇ ਉੱਤੇ ਤਾਂ ਜੋ ਧਾਰਾ ਜਿਹੜੀ ਲੱਗਣੀ ਸੀਗੀ ਲਗਾ ਕੇ ਉਹਨੂੰ ਜੇਲ੍ਹ 'ਚ ਲੈ ਗਏ ਆ ਅਤੇ ਬਾਕੀ ਕਸਟਡੀ ਵਿੱਚ ਆ ਬੱਚੇ। ਉਸ ਤੋਂ ਬਾਅਦ ਜੇ ਇੱਕ ਹੋਰ ਘਟਨਾ ਵਾਪਰੀ ਅੱਜ, ਇਹ ਘਟਨਾ ਕਿੱਥੇ ਵਾਪਰੀ? ਇਹ ਘਟਨਾ ਵਾਪਰੀ ਹੈਗੀ ਆ ਵੀਆ ਰਵੇਨਾ ਦੇ ਵਿੱਚ, ਜੋ ਨਾ ਜਿਹੜਾ ਪੈਂਦਾ ਆ ਕੁਰਵੇਤ ਤੋਂ। ਉੱਥੇ ਇੱਕ ਔਰਤ ਸੀਗੀ ਜੀ ਜਿਹਨੇ ਤਕਰੀਬਨ ਉਮਰ 47 ਸਾਲ ਦੀ ਉਮਰ ਸੀਗੀ ਅਤੇ ਸ਼ਰਾਬ ਪੀ ਕੇ ਗੱਡੀ ਜਿਹੜੀ ਸੀਗੀ ਆਪਣੀ ਪੂਰੀ ਚਲਾ ਰਹੀ ਸੀਗੀ ਅਤੇ ਜਦੋਂ ਉਹਨੂੰ ਕੰਟਰੋਲ ਕਰਨ ਨੂੰ ਕਿਹਾ ਮਿਲਾਨ ਦੇ ਵਿੱਚ, ਉਹਨੂੰ ਪੁਲਿਸ ਨੇ ਰੋਕਿਆ, ਕਾਰਨੇਰੀ ਨੇ, ਵੀ ਰੋਕ, ਤੈਨੂੰ ਚੈਕਿੰਗ ਕਰਨ ਵਾਸਤੇ ਰੋਕਿਆ ਗਿਆ ਉਸ ਕੁੜੀ ਨੂੰ, ਉਸ ਔਰਤ ਨੂੰ। ਅਤੇ ਉਹ ਕੁੜੀ ਨੇ, ਬੰਦੇ ਨੇ, ਆਪਣੀ ਔਰਤ ਨੇ ਕੀ ਕੀਤਾ ਜੀ, ਉਹ ਜਿਹੜੀ ਉੱਤੇ ਉਹਨੇ ਗੱਡੀ ਚੜ੍ਹਾਤੀ ਕਾਰਨੇਰੀ ਵਾਲੇ ਬੰਦੇ 'ਤੇ, ਉਹ ਭੁਲੇਖੇ ਨਾਲ ਚੜ੍ਹ ਗਈ ਜਾਂ ਉਹਨੇ ਜਾਣ ਕੇ ਕੀਤਾ ਇਹ ਕੰਮ, ਇਹਦੇ ਬਾਰੇ ਪਤਾ ਨਹੀਂ ਲੱਗਾ ਹਾਲੇ ਵੀ ਕੀ ਚੱਕਰ ਬਣਿਆ ਇਹ, ਪਰ ਜਿਹੜਾ ਕੰਮ ਸੀਗਾ ਕਾਫੀ ਮਾੜਾ ਹੋਇਆ। ਅਤੇ ਉਸ ਵਕਤ ਫਿਰ ਉਹ ਪੁਲਿਸ ਜਿਹੜੀ ਸੀਗੀ, ਬਾਕੀ ਜਿਹੜੇ ਬੰਦੇ ਸੀਗੇ ਨਾਲ ਦੇ, ਉਹਨਾਂ ਨੂੰ ਉਸੇ ਵਕਤ ਉਹ ਜਿਹੜੀ ਸ਼ਿਕਾਇਤ ਜਿਹੜੀ ਦਰਜ ਕਰ ਲਈ ਔਰਤ ਦੀ, ਅਤੇ ਉਹਨੂੰ ਤਾਂ ਇਸ ਵਕਤ ਜਿਹੜੀ ਜੇਲ੍ਹ ਲੈ ਗਈ, ਉੱਥੇ ਜਿੱਥੇ ਵੀ ਜੋ ਵੀ ਕਾਰਵਾਈ ਜਿਹੜੀ ਕਰਨੀ ਹੁੰਦੀ ਉੱਥੇ ਹੋ ਰਹੀ ਆ। ਅਤੇ ਬਾਕੀ ਜਿਹੜਾ ਮਿਲੀਟਰੀ ਜੋ ਬੰਦਾ ਸੀਗਾ ਜਿਹੜਾ ਕਾਰਨੇਰੀ ਦਾ, ਉਹਨੂੰ ਹੋਸਪਿਟਲ ਲੈ ਗਏ ਆ, ਉਹਦੇ ਕਾਫੀ ਜਿਹੀਆਂ ਸੱਟਾਂ ਵਗੈਰਾ ਵੀ ਲੱਗੀਆਂ, ਪਰ ਜਾਨ ਦਾ ਬਚਾਅ ਜਿਹੜਾ ਹੋ ਗਿਆ। ਉਸ ਤੋਂ ਬਾਅਦ ਗੱਲ ਕਰੀਏ, ਅੱਜ ਇੱਕ ਭੂਚਾਲ ਵੀ ਆਇਆ ਇਟਲੀ ਵਿੱਚ, ਪੋਤੇਨਸਾ ਦੇ ਵਿੱਚ ਭੂਚਾਲ ਆਇਆ 3.5 ਮੈਗਨੀਟਿਊਡ ਦਾ, ਅਤੇ ਇਹ ਜਿਹੜੇ ਝਟਕੇ ਸੀਗੇ ਉਹ ਪੂਲੀਆ ਤੱਕ ਜਿਹੜੇ ਸੁਣਾਈ ਦਿੱਤੇ ਗਏ ਆ। ਜ਼ਿਆਦਾ ਵੱਡਾ ਭੂਚਾਲ ਨਹੀਂ ਆਇਆ, ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੈਗਾ, ਪਰ ਜਿਹੜਾ ਭੂਚਾਲ ਦੇ ਝਟਕੇ ਜਿਹੜੇ ਆ ਜੀ ਸਾਰੇ ਪਾਸੇ ਜਿਹੜੇ ਆ ਸੁਣਨ ਨੂੰ ਮਿਲੇ ਆ। ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਇੱਕ ਸਟੱਡੀ ਕੀਤੀ ਗਈ ਆ। ਜਦੋਂ ਤੁਸੀਂ ਕਾਰ ਦੇ ਵਿੱਚ ਜਾਂਦੇ ਹੋ ਆਪਣੀ, ਅਤੇ ਕਾਰ ਦਾ ਜਿਹੜਾ ਆਪਾਂ ਨੂੰ ਕਿਸੇ ਵੀ ਲੱਗਦਾ ਨਾ ਵੀ ਕਾਰ ਦੇ ਵਿੱਚ ਬੰਦੇ ਬੈਠੇ ਆ ਅਤੇ ਕਾਰ ਦਾ ਅਸੀਂ ਖਿੜਕੀ ਖੋਲੀਏ ਵੀ ਹਵਾ ਜਿਹੜੀ ਆ ਪਾਸ ਹੋਈ ਜਾਵੇ ਵੀ ਕਿਤੇ ਕੋਵਿਡ ਨਾ ਅੰਦਰ ਫੈਲ ਜਾਵੇ। ਕਈ ਲੋਕ ਖਿੜਕੀ ਖੋਲਦੇ ਆ ਕਾਫੀ, ਆਪਾਂ ਵੀ ਖੋਲਦੀ ਆ, ਅਤੇ ਉਹ ਆਪਾਂ ਨੂੰ ਲੱਗਦਾ ਹੁੰਦਾ ਵੀ ਜਦੋਂ ਬੰਦਾ ਡਰਾਈਵਿੰਗ ਸੀਟ 'ਤੇ ਬੰਦਾ ਬਹਿੰਦਾ ਆ ਅਤੇ ਜਿਹੜੀ ਅਗਲੀਆਂ ਜਿਹੜੀਆਂ 2 ਤਾਕੀਆਂ ਹੁੰਦੀਆਂ ਬੰਦਾ ਖੋਲ ਲੈਂਦਾ ਉਹ, ਪਰ ਉਹਦੇ ਨਾਲ ਜਿਹੜੀ ਚੰਗੀ ਤਰ੍ਹਾਂ ਜਿਹੜੀ ਏਅਰ ਆ ਪਾਸ ਨਹੀਂ ਹੁੰਦੀ ਹੈਗੀ ਕਾਰ ਦੇ ਵਿੱਚ। ਨਵੀਂ ਜਿਹੜੀ ਇੱਕ ਐਕਸਪੈਰੀਮੈਂਟ ਕੀਤਾ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਜਿਹੜੀ ਖਿੜਕੀ ਆ ਜੀ ਉਹ ਇਸ ਹਿਸਾਬ ਨਾਲ ਖੋਲਣੀ ਚਾਹੀਦੀ ਆ ਵੀ ਜੇ ਤੁਸੀਂ, ਜਿੱਦਾਂ ਕਿ ਆਪਣੇ ਇਟਲੀ ਵਿੱਚ ਡਰਾਈਵਿੰਗ ਸਾਈਡ ਜਿਹੜੀ ਹੁੰਦੀ ਆ ਉਹ ਖੱਬੇ ਪਾਸੇ ਹੁੰਦੀ ਆ, ਅਤੇ ਤੁਸੀਂ ਆਪਣੀ ਖੱਬੇ ਪਾਸੇ ਵਾਲੀ ਖਿੜਕੀ ਖੋਲੋ, ਜਿਹੜੀ ਪਿਛਲੀ ਜਿਹੜੀਆਂ ਸੀਟਾਂ ਹੁੰਦੀਆਂ ਉਹਦੀ ਸੱਜੇ ਪਾਸੇ ਵਾਲੀ, ਜਾਂ ਫਿਰ ਜੇ ਤੁਸੀਂ ਆਪਣੇ ਜਿਹੜੇ ਸੱਜੇ ਪਾਸੇ ਵਾਲਾ ਪੈਸੰਜਰ ਹੁੰਦਾ ਜਿਹੜਾ ਤੁਹਾਡੇ ਨਾਲ ਬੈਠਦਾ ਡਰਾਈਵਿੰਗ ਸੀਟ ਦੇ ਨਾਲ, ਉਹ ਖਿੜਕੀ ਖੋਲਣੀ ਆ, ਅਤੇ ਜਿਹੜੇ ਤੁਹਾਡੇ ਮਗਰਲੀ ਸੀਟ ਹੁੰਦੀ ਆ ਡਰਾਈਵਰ ਦੇ ਪਿੱਛੇ ਖੱਬੇ ਪਾਸੇ ਉਹ ਜਿਹੜੀ ਤਾਕੀ, ਯਾਨੀ ਕਿ ਐਕਸ ਦੇ ਤਰੀਕੇ ਨਾਲ ਤਾਕੀਆਂ ਖੋਲਣੀਆਂ, ਐਕਸ ਦੇ ਤਰੀਕੇ ਦੇ ਨਾਲ, ਵੀ 2 ਤਾਕੀਆਂ ਇਕੱਠੀਆਂ ਨਹੀਂ ਖੋਲਣੀਆਂ, 2 ਮਗਰਲੀਆਂ ਇਕੱਠੀਆਂ ਨਹੀਂ ਖੋਲਣੀਆਂ ਹੈਗੀਆਂ, ਐਕਸ ਤਰੀਕੇ ਦੇ ਨਾਲ ਖੋਲਣੀਆਂ ਤਾਕੀਆਂ। ਅਸੀਂ ਚਾਹੁੰਦੇ ਹਾਂ ਵੀ ਹਵਾ ਜਿਹੜੀ ਹੈ ਚੰਗੀ ਤਰ੍ਹਾਂ ਜਿਹੜੀ ਹੈ ਸਹੀ ਤਰ੍ਹਾਂ ਪਾਸ ਹੋਵੇ ਸਹੀ ਤਰੀਕੇ ਦੇ ਨਾਲ। ਬਾਕੀ ਜਿਹੜੀ ਐਮਾਜ਼ੋਨ ਕੰਪਨੀ ਆ ਉਹਨੇ ਆਪਣੇ 2 ਜਿਹੜੀਆਂ ਨਵੀਆਂ ਕੰਪਨੀਆਂ ਲੱਗੀ ਆ, 2 ਫੈਕਟਰੀਆਂ ਲੱਗੀ ਆ ਖੋਲਣ ਇਟਲੀ ਦੇ ਵਿੱਚ, ਅਤੇ ਤਕਰੀਬਨ ਹੁਣ 1100 ਬੰਦਾ ਉਹਨਾਂ ਨੇ ਹੋਰ ਰੱਖਣਾ ਹੈ ਆਪਣੀ ਫੈਕਟਰੀਆਂ ਦੇ ਵਿੱਚ। 230 ਮਿਲੀਅਨ ਜਿਹੜਾ ਯੂਰੋ ਇਨਵੈਸਟ ਕੀਤਾ ਉਹਨਾਂ ਨੇ, ਅਤੇ ਲਗਾਤਾਰ ਇਨਵੈਸਟ ਜਿਹੜੀ ਐਮਾਜ਼ੋਨ ਇਟਲੀ ਵਿੱਚ ਕਾਫੀ ਕਰ ਰਹੀ ਆ। ਸੋ ਫਾਇਦਾ ਆ ਜੀ ਇਟਲੀ ਵਾਲੇ ਬੰਦਿਆਂ ਨੂੰ ਵੀ, ਕੰਮ ਗਾਂ ਸੌਖਾ ਹੋ ਜੂਗਾ ਲੱਭਣਾ, ਕਾਫੀ ਜਿਹੜੇ ਬੰਦੇ ਆ ਨਵੀਂ ਪੋਸਟਾਂ ਨੂੰ ਕੰਮ ਦੀਆਂ ਮਿਲਣਗੀਆਂ। ਉਸ ਤੋਂ ਬਾਅਦ ਜੀ ਆ ਜਿਹੜੇ ਲੰਬਾਰਦੀ ਦਾ ਜਿਹੜਾ ਸਿਸਟਮ ਹੁੰਦਾ ਉਹਦਾ ਜਿਹੜਾ ਟਿਲਟ ਵਿੱਚ ਚਲੇ ਗਿਆ ਸਾਰਾ, ਪ੍ਰੋਬਲਮ ਆ ਗਈ ਹੈ ਜਿਹੜੀ ਸਰਵੇਲੈਂਸ ਕਰਦੇ ਆ ਲੰਬਾਰਦੀ ਵਾਲੇ, ਜਿਹਦੇ ਵਿੱਚ ਹਰ ਇੱਕ ਕਮਿਊਨਿਟੀ ਦਾ ਰਿਕਾਰਡ ਹੁੰਦਾ ਵੀ ਕਿੰਨੇ ਕਮਿਊਨਿਟੀ ਦੇ ਵਿੱਚ ਕਿੰਨੇ ਕੇਸ ਆ ਰਹੇ ਆ, ਉਹ ਜਿਹੜਾ ਬਲੌਕ ਹੋ ਗਿਆ ਅੱਜ, ਜਿਹਦੇ ਕਰਕੇ ਹੁਣ ਲੰਬਾਰਦੀ ਜਿਹੜਾ ਆ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਪਿਆ ਵੀ ਕੇਸ ਕਿੰਨੇ ਆ, ਕਿੰਨੇ ਕੁੰਤਾਜੀ ਆ ਰਹੇ ਆ, ਅਤੇ ਕਾਫੀ ਵੱਡਾ ਪ੍ਰੋਬਲਮ ਜਿਹੜੀ ਪੈ ਚੁੱਕੀ ਆ, ਅਤੇ ਕੁੰਤਾਜੀ ਜਿਹੜੇ ਲੰਬਾਰਦੀ ਆ ਜਿਹੜੇ ਹੁਣ ਖਰਾਬ ਹੋ ਚੁੱਕੇ ਆ, ਪਤਾ ਨਹੀਂ ਲੱਗ ਰਿਹਾ ਵੀ ਕਿੰਨੇ ਕੇਸ ਜਿਹੜੇ ਆ ਰਹੇ ਅਤੇ ਕਿੰਨੇ ਆਉਣੇ ਆ। ਉਸ ਤੋਂ ਬਾਅਦ ਜੇ ਗੱਲ ਕਰੀਏ UK ਦੇ ਵਿੱਚ, ਲਾਸਟ 24 ਆਵਰ ਦੇ ਵਿੱਚ ਬਹੁਤ ਜ਼ਿਆਦਾ ਵੈਕਸੀਨ ਜਿਹੜੇ ਲਗਾਏ ਗਏ ਆ, ਅਤੇ ਨਵਾਂ ਰਿਕਾਰਡ ਉਹਨਾਂ ਨੇ ਕਾਇਮ ਕੀਤਾ ਆ, ਤਕਰੀਬਨ 4 ਮਿਲੀਅਨ ਵੈਕਸੀਨ ਜਿਹੜਾ ਲਗਾਇਆ ਉਹਨਾਂ ਨੇ, 40 ਲੱਖ ਬੰਦਿਆਂ ਦੇ ਵੈਕਸੀਨ ਜਿਹੜਾ ਲਗਾਇਆ UK ਦੇ ਵਿੱਚ, ਅਤੇ ਇੱਕ ਨਵਾਂ ਜਿਹੜਾ ਆ ਰਿਕਾਰਡ ਜਿਹੜਾ ਉਹਨੇ ਕਾਇਮ ਕੀਤਾ ਆ ਇੱਕ ਦਿਨ ਦੇ ਵਿੱਚ। ਸੋ ਵੀਰੋ ਇਹ